भगवंत मान ने कह दिता है कि जिहड़ी चिट्टी मक्खी सी ओह जथेदार साहब हुणा दी देन सी, ते दूजे पासे हुण कांग्रेस की गुलाबी सुंडी दे बारे जो कुछ बोल रहे ने उस नूं लैके निशाना साधिया कि अज सुखबीर सिंह जिहड़ा उत्थे अथरू बहाउण चले ने वड्डे वड्डे मगरमच्छ दे हंझू जिहनूं कहिंदे आ, ते उत्थे नारे तां लग रहे सी सुखबीर सिंह जिंदाबाद। वो जिहड़े नाल रखे ने गे इस तरह के घड़म चौधरी कोई बेला देख लईदा हुंदा। एक पासे किसानां दा नुकसान होया, मजदूरां नूं मजदूरी नहीं मिलनी क्योंकि नरमा चुके नहीं जाना। उस दा विरोध करदे होए भगवंत मान ने आख्या कि असल नरमे की जड़ थोड़ी सरकार वेले होया, क्योंकि उदों चिट्टी मक्खी पैदा हुई सी। चिट्टी मक्खी दे विच जिहड़ियां कीड़े मार दवाइयां ने उह घटिया दर्जे दीआं होईआं। उस वेले खेतीबाड़ी मंत्री हुंदे सी तोता सिंह। बाजेखाने दे कोल जैतो दे कोल एक कार दे विचों लखां रुपईए फड़े गए सी। कौन सी? कुछ कीड़े मार दवाइयां दीआं कंपनियां सी जिहड़ियां। वो पैसे कहा जांदा दोष लगता सी कि वो उस वेले दे खेतीबाड़ी मंत्री तोता सिंह दे नूं देण चले ने। तो सुखबीर सिंह ने यह हुण निशाना साध्या कि जिहड़ा बंदा चिट्टी मक्खी लई जिम्मेवार सी, जिदे ते दोष लगते हैं, वह 30 लाख का अजे तक पता ही नहीं लग्या कित्थे गया। 4.5 साल मौजूदा सरकार ने भी लंघाते, उहदी जांच नहीं पता लगी कि वह पैसे आए कित्थों सी, देन कित्थे जा रहा सी, वह ठंडे बस्ते च पाता। वह भगवंत मान का दोष यह है कि जिहड़े पैसे उत्थे गए सी उहदी कोई जांच नहीं की गई। उल्टा सुखबीर सिंह बादल ने वह चिट्टी मक्खी के जन्मदात्यां नूं टिकटां दे के नवाजता। तुहानू की लगता है कि जिस तरह नाल चरणजीत सिंह चन्नी गए ने, की लगता है कि किसानों का कोई मसला हल होगा? देखो जिवें 5-7 दिनों के सरदार चरणजीत सिंह चन्नी ने सुहिरदता दिखाई है, लोगों को एक आस बची है। अज हालांकि 100 चुक समागम है, जे होर होंदे कैप्टन साहब ने मेरे ख्याल उदू गाह नहीं सी जाना। अज तुरंत वो उत्थे गए ने। 2 दिन पहला इत्थे सुधांशु पांडे जिहड़े केंद्रीय खुराक भंडारण सकत्तर ने वो आए सी, उन्होंने झोने के मामले में उन्होंने भी मीटिंग की है। अज जदों मुख्यमंत्री साहब उत्थे जाणगे वह लाजमी गोदावरी का हुक्म करके आउणगे, और असी बेनती करांगे कि उन्हां किसानां नूं जिन्होंने महंगे भाअ ते जमीनां खरीदियां ठेके दे उत्ते, उन्हां नूं बनदा मुआवजा दिता जाए। सत श्री अकाल, D5 चैनल पंजाबी देख रहे सारे दर्शकों का मैं धर्मेंद्र संधू स्वागत करदा। एक पासे किसान अंदोलन चल रहा है, तो दूजे पासे किसानों नू नवी मार पै गई है। वह नरमे की फसल के उत्ते गुलाबी सुंडी का हमला, जिसने काफ़ी नुकसान कर दिता है। पर इसे चलदियां सियासत भी भखती हुई नज़र आ रही है। सियासी बयानबाजी का सिलसिला लगातार जारी है। भगवंत मान आम आदमी पार्टी के पंजाब प्रधान ने उन्होंने जथेदार तोता सिंह के उत्ते निशाना साध दिता है, तो नाल ही उन्होंने श्रोमणी अकाली दल नू भी निशाने ते लिया। ढिल्लों साहब साडे नाल जुड़े ने। ढिल्लों साहब साडे सीनियर एडिटर ने D5 चैनल पंजाबी दे, सब तो पहले उन्होंने स्वागत कर लेने। ढिल्लों साहब तुहाडा बहुत बहुत स्वागत। शुक्रिया, मेहरबानी जी, बहुत बहुत कृपा। ढिल्लों साहब, भगवंत मान ने कह दिता है कि जिहड़ी चिट्टी मक्खी सी ओह जथेदार साहब हुणा दी देन सी, ते दूजे पासे हुण कांग्रेस की गुलाबी सुंडी दे बारे जो कुछ बोल रहे ने उस नूं लैके निशाना साधिया। भगवंत मान अपने आप दे विच इक अहम आगू ने, पंजाबी ते पकड़ बहुत है, कॉमेडी होने करके उन्हां दी गल जिहड़ी आ उस तरह नाल उन्हां नूं लोकां भाषा दे विच गल कहिण दा तरीका आउंदा है। धरमिंदर जी, जिहड़ा कल सुखबीर सिंह बादल होरां ने जाके उत्थे निशाना साध्या, वह आप ही लोकां दे जिहड़ा इक हासे दे पात्र बन गए कि अज सुखबीर सिंह जिहड़ा उत्थे अथरू बहाउण चले ने वड्डे वड्डे मगरमच्छ दे हंझू जिहनूं कहिंदे आ, ते उत्थे नारे तां लग रहे सी सुखबीर सिंह जिंदाबाद। वो जिहड़े नाल रखे ने गे इस तरह के घड़म चौधरी कोई बेला देख लईदा हुंदा। एक पासे किसानां दा नुकसान होया, मजदूरां नूं मजदूरी नहीं मिलनी क्योंकि नरमा चुके नहीं जाना। उस दा विरोध करदे होए भगवंत मान ने आख्या कि असल नरमे की जड़ थोड़ी सरकार वेले होया, क्योंकि उदों चिट्टी मक्खी पैदा हुई सी। चिट्टी मक्खी दे विच जिहड़ियां कीड़े मार दवाइयां ने वो घटिया दर्जे दीआं होईआं। उस वेले खेतीबाड़ी मंत्री हुंदे सी तोता सिंह। बाजेखाने दे कोल जैतो दे कोल एक कार दे विचों लखां रुपईए फड़े गए सी। कौन सी? कुछ कीड़े मार दवाइयां दीआं कंपनियां सी जिहड़ियां। वो पैसे कहा जांदा दोष लगता सी कि वो उस वेले दे खेतीबाड़ी मंत्री तोता सिंह दे
ਨੂੰ ਦੇਣ ਚੱਲੇ ਨੇ। ਅਤੇ ਸੁਖਵੀਰ ਸਿੰਘ ਨੇ ਇਹ ਹੁਣ ਨਿਸ਼ਾਨਾ ਸਾਧਿਆ ਕਿ ਜਿਹੜਾ ਬੰਦਾ ਚਿੱਟੀ ਮੱਖੀ ਲਈ ਜ਼ਿੰਮੇਵਾਰ ਸੀ, ਜਿਹਦੇ 'ਤੇ ਦੋਸ਼ ਲੱਗਦੇ ਆ, ਉਹ 30 ਲੱਖ ਦਾ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਕਿੱਥੇ ਗਿਆ। 4.5 ਸਾਲ ਮੌਜੂਦਾ ਸਰਕਾਰ ਨੇ ਵੀ ਲੰਘਾਤੇ, ਉਹਦੀ ਜਾਂਚ ਨਹੀਂ ਪਤਾ ਲੱਗੀ ਕਿ ਉਹ ਪੈਸੇ ਆਏ ਕਿੱਥੋਂ ਸੀ, ਦੇਣ ਕਿੱਥੇ ਜਾ ਰਿਹਾ ਸੀ, ਉਹ ਠੰਡੇ ਬਸਤੇ 'ਚ ਪਾਤਾ। ਉਹ ਭਗਵੰਤ ਮਾਨ ਦਾ ਦੋਸ਼ ਇਹ ਹੈ ਕਿ ਜਿਹੜੇ ਉਹ ਪੈਸੇ ਉੱਥੇ ਗਏ ਸੀ ਉਹਦੀ ਕੋਈ ਜਾਂਚ ਨਹੀਂ ਕੀਤੀ ਗਈ। ਉਲਟਾ ਸੁਖਵੀਰ ਸਿੰਘ ਬਾਦਲ ਨੇ ਉਹ ਚਿੱਟੀ ਮੱਖੀ ਦੇ ਜਨਮਦਾਤਿਆਂ ਨੂੰ ਟਿਕਟਾਂ ਦੇ ਕੇ ਨਿਵਾਜਤਾ। ਇਹਦਾ ਜਵਾਬ ਸੁਖਵੀਰ ਸਿੰਘ ਬਾਦਲ ਤੋਂ ਭਗਵੰਤ ਮਾਨ ਹੋਰੀ ਮੰਗਦੇ ਹੈ। ਉਹ ਕਹਿੰਦੇ ਕਿ ਜਿਹੜੀ ਉਂਗਲ ਸੁਖਵੀਰ ਸਿੰਘ ਦੂਜੇ ਪਾਸੇ ਨੂੰ ਕਰਦਾ, ਜਿਹੜੀਆਂ 3 ਉਂਗਲਾਂ ਆਪਦੇ ਪਾਸੇ ਨੇ, ਉਹਦਾ ਪਹਿਲਾਂ ਜਵਾਬ ਦਿੰਦਾ। ਬਾਅਦ ਦੇ ਵਿੱਚ ਜਾ ਕੇ ਕਿਸਾਨਾਂ ਨੇ ਵੀ ਕੱਲ੍ਹ ਸੁਖਵੀਰ ਬਾਦਲ ਦਾ ਉੱਥੇ ਵੱਡੀ ਪੱਧਰ ਦੇ ਉੱਤੇ ਵਿਰੋਧ ਕੀਤਾ ਹੈਗਾ, ਔਰ ਕਿਸਾਨਾਂ ਨੇ ਕਿਹਾ ਕਿ ਇਹ ਸਾਡੇ ਜ਼ਖਮਾਂ 'ਤੇ ਉਜੇੜਨ ਵਾਸਤੇ ਆਇਆ ਹੈ, ਇਹ ਚੰਗੀ ਗੱਲ ਨਹੀਂ ਹੈਗੀ। ਸੋ ਸਿਆਸਤਦਾਨ ਜੇ ਉਹਨਾਂ ਕੋਲ ਨਾ ਹੀ ਜਾਣ, ਕਈ ਇਹੋ ਜਿਹੇ ਕਿਸਾਨ ਨੇ ਜਿਨ੍ਹਾਂ ਨੇ ਠੇਕੇ 'ਤੇ 50-50 ਹਜ਼ਾਰ ਨੂੰ ਜ਼ਮੀਨਾਂ ਲਈਆਂ, ਇੱਕ ਫਸਲ ਉਹਨਾਂ ਕੋਲ ਬਚਣੀ ਹੁੰਦੀ ਹੈ, ਇੱਕ ਫਸਲ ਤਾਂ ਉਹਨਾਂ ਦੀ ਖਰਚੇ 'ਚ ਲੰਘ ਜਾਂਦੀ ਹੈ। ਲੇਕਿਨ ਹੁਣ ਜਦੋਂ ਇਹ ਨਰਮੇ ਦੀ ਫਸਲ ਉਹਨਾਂ ਦੀ ਤਬਾਹ ਹੋ ਗਈ ਤਾਂ ਉਹਨਾਂ ਦਾ ਖਰਚਾ ਵੀ ਪੂਰਾ ਨਹੀਂ ਹੋਣਾ, ਸਗੋਂ ਜੇਬ 'ਚੋਂ ਪੈਸੇ ਦੇਣੇ ਪੈਣਗੇ। ਕਈ ਵਾਰ ਕੁਦਰਤ ਦੀ ਮਾਰ ਪੈਂਦੀ ਹੈ, ਕਿਤੇ ਮੀਂਹ ਵੀ ਬਹੁਤ ਪਏ ਨੇ। ਸੋ ਸਿਆਸਤਦਾਨਾਂ ਨੂੰ ਜੇ ਉਹ ਨਾ ਹੀ ਜਾਣ ਉੱਥੇ ਤਾਂ ਚੰਗਾ ਗੱਲ ਸੀ। ਹੁਣ ਇੱਕ ਨਵਾਂ ਹੋਰ ਵਿਰੋਧ ਸੁਖਵੀਰ ਸਿੰਘ ਬਾਦਲ ਨੇ ਆਪਣੇ ਆਪ ਸਹੇੜ ਲਿਆ। ਚੱਲਿਆ ਤਾਂ ਉੱਥੇ ਕਿਸਾਨਾਂ ਦਾ ਹਮਦਰਦੀ ਬਣ ਕੇ ਸੀ, ਉਲਟਾ ਕਿਸਾਨਾਂ ਨੇ ਉਹਨਾਂ ਨੂੰ ਘੇਰ ਕੇ ਅਤੇ ਖਰੀਆਂ ਖੋਟੀਆਂ ਸੁਣਾ ਦਿੱਤੀਆਂ ਨੇ ਜੀ। ਟਿੱਲੋ ਸਾਹਿਬ, ਨਾਲ ਹੀ ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਨਾਲ ਉਹਨਾਂ ਦੇ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਵੀ ਅੱਜ ਬਠਿੰਡਾ ਪਹੁੰਚ ਰਹੇ ਨੇ, ਨਰਮਾ ਜਿਹੜਾ ਖਰਾਬ ਹੋਇਆ ਉਹਦਾ ਜਾਇਜ਼ਾ ਲੈਣਗੇ। ਕਿਉਂਕਿ ਲਗਾਤਾਰ ਵਿਰੋਧੀ ਵੀ ਇਹੀ ਕਹਿ ਰਹੇ ਸੀ ਕਿ ਗਰਦੌਰੀਆਂ ਕਰਵਾਈਆਂ ਜਾਣ ਅਤੇ ਬਣਦਾ ਮੁਆਵਜ਼ਾ ਦਿੱਤਾ ਜਾਵੇ। ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਨਾਲ ਚਰਨਜੀਤ ਸਿੰਘ ਚੰਨੀ ਗਏ ਨੇ, ਕੀ ਲੱਗਦਾ ਹੈ ਕਿ ਕਿਸਾਨਾਂ ਦਾ ਕੋਈ ਮਸਲਾ ਹੱਲ ਹੋਊਗਾ? ਦੇਖੋ, ਜਿਵੇਂ 5-7 ਦਿਨਾਂ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਸੁਹਿਰਦਤਾ ਦਿਖਾਈ ਹੈ, ਲੋਕਾਂ ਨੂੰ ਇੱਕ ਆਸ ਬੱਝੀ ਹੈ। ਅੱਜ ਹਾਲਾਂਕਿ ਸਹੁੰ ਚੁੱਕ ਸਮਾਗਮ ਹੈ, ਜੇ ਹੋਰ ਹੁੰਦੇ ਕੈਪਟਨ ਸਾਹਿਬ ਨੇ ਮੇਰੇ ਖਿਆਲ ਉਦੋਂ ਗਾਹਾਂ ਨਹੀਂ ਸੀ ਜਾਣਾ। ਅੱਜ ਤੁਰੰਤ ਉਹ ਉੱਥੇ ਗਏ ਨੇ। 2 ਦਿਨ ਪਹਿਲਾਂ ਇੱਥੇ ਸੁਧਾਂਸ਼ੂ ਪਾਂਡੇ, ਜਿਹੜੇ ਕੇਂਦਰੀ ਖੁਰਾਕ ਭੰਡਾਰਨ ਸਕੱਤਰ ਨੇ, ਉਹ ਆਏ ਸੀ। ਉਹਨਾਂ ਨੇ ਝੋਨੇ ਦੇ ਮਾਮਲੇ ਵਿੱਚ ਉਹਨਾਂ ਨਾਲ ਵੀ ਮੀਟਿੰਗ ਕੀਤੀ ਹੈ। ਅੱਜ ਜਦੋਂ ਮੁੱਖ ਮੰਤਰੀ ਸਾਹਿਬ ਉੱਥੇ ਜਾਣਗੇ, ਉਹ ਲਾਜ਼ਮੀ ਗਦਾਵਰੀ ਦਾ ਹੁਕਮ ਕਰਕੇ ਆਉਣਗੇ। ਔਰ ਅਸੀਂ ਬੇਨਤੀ ਕਰਾਂਗੇ ਕਿ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਨੇ ਮਹਿੰਗੇ ਭਾਅ 'ਤੇ ਜ਼ਮੀਨਾਂ ਖਰੀਦੀਆਂ ਇਹ ਠੇਕੇ ਦੇ ਉੱਤੇ, ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਨਾਲ ਦੀ ਨਾਲ ਜਿਹੜੇ ਉੱਥੇ ਮਜ਼ਦੂਰ ਆਏ, ਜਿਨ੍ਹਾਂ ਵਿਚਾਰਿਆਂ ਨੇ ਇਹਨੂੰ ਚੁਗਣਾ ਸੀ, ਉਹਨਾਂ ਦੇ ਘਰ ਦੇ ਦੀਵੇ ਜਿਹੜੇ ਚੁੱਲ੍ਹੇ ਆ ਉਹ ਵੀ ਠੰਡੇ ਹੋ ਗਏ, ਉਹਨਾਂ ਵੱਲ ਵੀ ਕੋਈ ਸਵੱਲੀ ਨਜ਼ਰ ਕਰਕੇ ਆਉਣ। ਲੋਕਾਂ ਨੂੰ ਆਸ ਹੈ ਔਰ ਮੈਨੂੰ ਪੂਰਨ ਆਸ ਹੈ ਕਿ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਅਤੇ ਸਾਡੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਇਹ ਕਿਸਾਨਾਂ ਨਾਲ ਉੱਥੇ ਬੈਠ ਕੇ ਗੱਲ ਵੀ ਕਰਨਗੇ। ਉਹਨਾਂ ਨੇ ਤਾਂ ਸੰਘਰਸ਼ ਵਾਸਤੇ ਵੀ ਕਹਿਤਾ ਅਤੇ ਕਿਸਾਨਾਂ ਨੇ ਉਹਦਾ ਸਵਾਗਤ ਦੇ ਤਾ ਵੀ ਜੇ ਚੰਨੀ ਸਾਹਿਬ ਸਾਡੇ ਸੰਘਰਸ਼ 'ਚ ਆਉਂਦੇ ਹੈ ਅਸੀਂ ਸਵਾਗਤ ਕਰਾਂਗੇ, ਪਰ ਅਸੀਂ ਉਹਨਾਂ ਨੂੰ ਸਟੇਜ 'ਤੇ ਬੋਲਣ ਨਹੀਂ ਦੇਣਾ। ਮੁੱਖ ਮੰਤਰੀ ਸਾਹਿਬ ਜੇ ਉਹਨਾਂ ਦੇ ਸਮਾਗਮ 'ਚ ਵੀ ਉੱਥੇ ਚਲੇ ਜਾਂਦੇ ਹੈ ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੋਵੇਗੀ। ਅੱਜ ਉਹਨਾਂ ਤੋਂ ਆਸ ਹੈ ਕਿ ਉਹ ਨਿਰਣਾਇਕ ਫੈਸਲਾ ਕਰਕੇ ਆਉਣਗੇ, ਅਜਿਹੇ ਅਧਿਕਾਰੀਆਂ ਦੀ ਡਿਊਟੀ ਲਾਉਣ ਜਿਹੜੀ ਨਿਰਪੱਖਤਾ ਦੇ ਨਾਲ, ਇਹ ਨਾ ਹੈ ਕਿ ਭਾਈ ਭਤੀਜਾ ਬਾਤ ਜਾਂ ਗਾਂਧੀ ਚੱਲ ਪੈਣ ਕਿ ਜਿਨ੍ਹਾਂ ਨੇ ਕੁਛ ਦੇ ਤਾ ਉਹਨਾਂ ਦਾ ਵੱਧ ਰੱਖਿਆ ਜਾਵੇ। ਉਸ ਤਰ੍ਹਾਂ ਦੇ ਅਧਿਕਾਰੀਆਂ ਦੀ ਡਿਊਟੀ ਲਾਈ ਜਾਵੇ ਜਿਹੜਿਆਂ ਦਾ ਛਵੀ ਇਮਾਨਦਾਰੀ ਆ, ਔਰ ਇਮਾਨਦਾਰੀ ਖਤਮ ਨਹੀਂ ਹੋਈ ਅਤੇ ਉਹ ਜਿਨ੍ਹਾਂ ਨੂੰ ਨੁਕਸਾਨ ਹੋਇਆ ਉਹਨਾਂ ਨੂੰ ਘੱਟੋ ਘੱਟ ਬਣਦਾ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ। ਕਈ ਵਾਰ ਮੇਰੇ ਵਰਗਾ ਸਰਪੰਚ ਕੋਲ ਜਾਂ ਪਟਵਾਰੀ ਕੋਲ ਬੈਠ ਕੇ ਗਦਾਵਰੀਆਂ ਕਰਾ ਦਿੰਦਾ, ਇਸ ਤਰ੍ਹਾਂ ਨਹੀਂ। ਜਿਹੜਾ ਵੀ ਹੋਣਾ ਚਾਹੀਦਾ ਜ਼ਮੀਨੀ ਪੱਧਰ 'ਤੇ ਹੋਣਾ ਚਾਹੀਦਾ, ਜਿਹਦਾ ਨੁਕਸਾਨ ਹੋਇਆ ਉਹਨੂੰ ਘੱਟੋ ਘੱਟ ਜ਼ਰੂਰ ਮੁਆਵਜ਼ੇ ਦੇ ਰੂਪ ਦੇ ਵਿੱਚ, ਔਰ ਅਗਲੀ ਵਾਰ ਤੋਂ ਇਹਦੀ ਜਾਂਚ ਕਰਾਈ ਜਾਵੇ। ਇਹਦੇ ਵਿੱਚ ਬੀ ਨਕਲੀ ਨੇ, ਕੀੜੇ ਮਾਰ ਦਵਾਈਆਂ ਘਟੀਆ ਦਰਜੀ ਦੇ ਨੇ, ਜਿਹੜੇ ਉਹਦੇ ਲਈ ਜ਼ਿੰਮੇਵਾਰ ਨੇ ਉਹਨਾਂ 'ਤੇ ਫਿਰ ਕਾਨੂੰਨੀ ਸ਼ਿਕੰਜਾ ਵੀ ਕਸਿਆ ਜਾਣਾ ਚਾਹੀਦਾ, ਤਾਂ ਕਿ ਅਗਲੀ ਵਾਰ ਕੋਈ ਇਹ ਸੋਚ ਨਾ ਸਕੇ ਕਿ ਮੈਂ ਨਕਲੀ ਕੀੜੇ ਮਾਰ ਦਵਾਈ ਕਿਵੇਂ ਵੇਚਣੀ ਹੈ ਜੀ।
ਡਾਕਟਰ ਸਾਹਿਬ, ਤੁਸੀਂ ਦੋਵਾਂ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ ਕਿ ਇੱਕ ਤਾਂ ਚਰਨਜੀਤ ਸਿੰਘ ਚੰਨੀ ਨੇ ਪੰਜਾਬ ਦੇ ਮੁੱਖ ਮੰਤਰੀ, ਉਹ ਅੱਜ ਬਠਿੰਡਾ ਜਾ ਰਹੇ ਨੇ, ਕਿਸਾਨਾਂ ਦੇ ਨਾਲ ਗੱਲਬਾਤ ਕਰਨਗੇ, ਜਾਇਜ਼ਾ ਲੈਣਗੇ ਖਰਾਬ ਹੋਈ ਫਸਲ ਦਾ ਜੋ ਨਰਮੇ ਦੀ ਖਰਾਬ ਫਸਲ ਹੋਈ ਹੈ, ਅਤੇ ਦੂਜੇ ਪਾਸੇ ਭਗਵੰਤ ਮਾਨ ਵੱਲੋਂ ਅਕਾਲੀ ਦਲ ਦੇ ਉੱਤੇ ਨਿਸ਼ਾਨਾ ਸਾਧਿਆ ਗਿਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ੁਕਰੀਆ, ਮਿਹਰਬਾਨੀ ਜੀ। ਸੋ ਬਿਆਨਬਾਜ਼ੀ ਦਾ ਸਿਲਸਿਲਾ ਸ਼ੁਰੂ ਹੋ ਗਿਆ ਨਰਮੇ ਦੀ ਫਸਲ ਨੂੰ ਲੈ ਕੇ। ਨਰਮੇ ਦੀ ਫਸਲ ਖਰਾਬ ਹੋ ਰਹੀ ਹੈ, ਗੁਲਾਬੀ ਸੁੰਡੀ ਦਾ ਹਮਲਾ ਹੋਇਆ। ਅੱਜ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਉੱਥੇ ਪਹੁੰਚਣਗੇ। ਭਗਵੰਤ ਮਾਨ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਨਿਸ਼ਾਨਾ ਸਾਧ ਦਿੱਤਾ ਹੈ। ਹੁਣ ਦੇਖਣਾ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਭਗਵੰਤ ਮਾਨ ਦੇ ਇਸ ਨਿਸ਼ਾਨੇ ਦਾ ਕੀ ਜਵਾਬ ਦਿੰਦਾ ਹੈ। ਕੈਮਰਾਮੈਨ ਅਤੁਲ ਵਰਮਾ ਦੇ ਨਾਲ ਮੈਂ ਧਰਮਿੰਦਰ ਸੰਧੂ, ਜੁੜੇ ਰਹੋ D5 ਚੈਨਲ ਪੰਜਾਬੀ ਦੇ ਨਾਲ। D5 ਚੈਨਲ ਪੰਜਾਬੀ, ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗਿਆਨੀ ਸਾਹਿਬ ਸਿੰਘ ਜੀ ਸ਼ਾਹਬਾਦ ਮਾਰਕੰਡਾ ਵਾਲਿਆਂ ਨਾਲ ਕਰੋ ਸਿੱਧੀ ਗੱਲਬਾਤ ਤੇ ਜਾਣੋ ਗੁਰਬਾਣੀ ਦੇ ਅਰਥ। ਰੋਜ਼ਾਨਾ ਪਾਠ ਕਰਨ ਵਾਲੇ ਇਹ ਪ੍ਰੋਗਰਾਮ ਜ਼ਰੂਰ ਦੇਖਣ ਤੇ ਗੁਰੂ ਸਾਹਿਬ ਦੀਆਂ ਅਸੀਸਾਂ ਦੇ ਪਾਤਰ ਬਣਨ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਗੁਰਬਾਣੀ ਗਿਆਨ, ਐਤਵਾਰ ਸਵੇਰੇ 7 ਤੋਂ 8 ਵਜੇ ਤੱਕ D5 ਚੈਨਲ ਪੰਜਾਬੀ 'ਤੇ।